18 जून 2023 ਭਾਈ ਹਰਦੀਪ ਸਿੰਘ ਨਿੱਜਰ is assassinated 3 ਜੁਲਾਈ 2023 ਜੈ ਸ਼ੰਕਰ ਸਲੈਮਸ ਖਾਲਿਸਤਾਨ ਐਟ SCO ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ 'ਚ ਉੱਥੇ ਜਾ ਕੇ ਉਹ ਖਾਲਿਸਤਾਨੀਆਂ ਨੂੰ ਔਰ ਖਾਲਿਸਤਾਨ ਨੂੰ ਭੰਡ ਰਿਹਾ। 15 ਜੁਲਾਈ ਨੂੰ ਕਹਿੰਦੇ ਨੇ ਜੈ ਸ਼ੰਕਰ ਟੇਕਸ ਅਪ ਇਸ਼ੂ ਆਫ ਖਾਲਿਸਤਾਨ ਵਿਦ ਹਿਸ ਕੈਨੇਡੀਅਨ ਕਾਊਂਟਰਪਾਰਟ ਮੈਲਨੀ ਜੋਲੀ at ASEAN in Jakarta, Indonesia, presses on security of Indian diplomats. ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੋਡੀ ਥਾਮਸ ਸਾਰੇ ਇਹਨਾਂ ਨੂੰ ਜਿਹੜੇ I5 ਮੁਲਕ ਨੇ ਉਹਨਾਂ ਨੂੰ ਬਰੀਫ ਕਰ ਰਹੀ ਸੀ ਕਿ ਭਾਈ ਇਹ ਜਿਹੜਾ ਨਿੱਜਰ ਦਾ ਮਰਡਰ ਹੈ ਇਹਨਾਂ ਦੀਆਂ ਏਜੰਸੀਆਂ ਨੇ ਕੀਤਾ ਹੈ। ਜੈ ਸ਼ੰਕਰ once again coincidentally makes a statement on 17th September stating that India needs to come over the syndrome that West is not the bad guy. If A. Canada shares the issue of sovereignty with Five Eyes intelligence group, why did Jai Shankar make the statement beforehand to prove his loyalty to the West? India has already started eliminating its gangsters abroad in a move to cover up its tracks. ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਨੇਡਾ ਨੇ ਕਿਵੇਂ ਭਾਰਤ ਦੇ ਤੇਜ਼ ਤਰਾਰ ਵਿਦੇਸ਼ ਮੰਤਰੀ ਨੂੰ ਸ਼ਾਹ ਰਗ ਤੋਂ ਜੜਾਏ ਉਹ ਫੜ ਕੇ ਧਰਤੀ ਤੇ ਪਟਕਿਆ। ਸੋ ਇਹ ਡਿਪਲੋਮੈਟਿਕ ਇਤਿਹਾਸ ਦਾ ਇੱਕ ਵਿਸ਼ੇਸ਼ ਚੈਪਟਰ ਬਣਨ ਜਾ ਰਿਹਾ। ਸੋ UK ਤੋਂ TV 84 ਦੇ ਥਿੰਕਰ ਸਰਦਾਰ ਸਵਿੰਦਰ ਸਿੰਘ ਥਾਂਦੀ ਜੀ ਨੇ ਸਾਨੂੰ ਲਿਖਤ ਭੇਜੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ ਦੇਖਣ ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਕੀ ਵਿਚਾਰਾਂ ਨੇ? ਦੇਖੋ ਸਾਡੇ ਇੱਕ ਵੀਰ ਨੇ ਲਿਖਿਆ ਵੀ ਟੋਬੇ ਦਾ ਗਵਾਹ ਡੱਡੂ। ਵੈਸੇ ਜਦੋਂ ਅਸੀਂ ਮੂਸੇ ਦਾ ਗਵਾਹ ਡੱਡੂ ਕਹਿੰਦੇ ਹਾਂ ਇਹ ਪੁਰਾਤਨ 'ਚ ਮੂਸਾ ਲਫ਼ਜ਼ ਵੀ ਡੱਡੂ ਦੇ ਲਈ ਇਸਤੇਮਾਲ ਹੁੰਦਾ ਸੀ ਕਿ ਇੱਕ ਜੈਨੋਸਾਈਡ ਕਰਨ ਵਾਲਾ ਜਿਹੜਾ ਉਹ ਦੂਜਾ ਜੈਨੋਸਾਈਡ ਕਰਨ ਵਾਲੇ ਦਾ ਗਵਾਹ ਹੈ। ਤੁਹਾਡਾ ਇਹ ਅਖਾਣ ਵੀ ਖੂਬਸੂਰਤ ਹੈ ਕਿ ਭਾਈ ਉਹਨੇ ਡੱਡੂ ਨੇ ਟੋਬੇ 'ਚ ਹੀ ਰਹਿਣਾ, ਉਹਦੀ ਗਵਾਹੀ ਦੇਗਾ, ਉਹ ਟੋਬੇ ਦੀ ਹਾਮੀ ਭਰੇਗਾ। ਅਸੀਂ ਹਮੇਸ਼ਾ ਹੀ ਸ਼ੁਕਰਗੁਜ਼ਾਰ ਹੁੰਦੇ ਹਾਂ ਭਾਈ ਸਵਿੰਦਰ ਸਿੰਘ ਥਾਂਦੀ ਜਿਨ੍ਹਾਂ ਨੂੰ ਤੁਸੀਂ ਅੱਜ ਕਿਹਾ ਕਿ ਭਾਈ ਸਾਡੇ ਅੱਗੇ ਤਾਂ ਸਿਰਫ ਵਿਊਰ ਤੱਕ ਲਫ਼ਜ਼ ਸੀ, ਸਾਡੇ ਚਿੰਤਕ ਵੀ ਨੇ, ਫਿਲਾਸਫਰ ਵੀ ਨੇ ਔਰ ਮੈਂ ਸਮਝਦਾ ਐਨਾਲਿਸਟ ਵੀ ਨੇ ਔਰ ਬਹੁਤ ਮਿਹਨਤ ਕਰਦੇ ਨੇ। ਔਰ ਮੈਂ ਕੁਦਰਤੀ ਦੇਖ ਵੀ ਰਿਹਾ ਸੀ ਕਿ ਉਹਨਾਂ ਦੀ ਲਿਖਤ ਆਈ ਨਹੀਂ, ਲੇਕਿਨ ਲਿਖਤ ਤਾਂ ਉਹਨਾਂ ਦੀ 2 ਦਿਨ ਸਪਟੈਂਬਰ 21 ਦੀ ਹੈ ਬਟ ਸਮਹਾਉ ਸਾਡੀ ਮੇਲ ਦੇ ਵਿੱਚ ਹੀ ਕਿਤੇ ਸ਼ੋਅ ਨਹੀਂ ਹੋਈ ਜਾਂ ਚਲੀ ਗਈ ਪਿੱਛੇ। ਔਰ ਅੱਜ ਮੈਂ ਜਦੋਂ ਦੁਬਾਰਾ ਰਿਵਿਊ ਕਰ ਰਿਹਾ ਸੀ ਉੱਥੋਂ ਪ੍ਰੋਟੈਸਟ ਤੋਂ ਆ ਕੇ ਤੇ ਮੈਨੂੰ ਇਹ ਨਜ਼ਰ ਆਇਆ ਵੀ ਉਹਨਾਂ ਨੇ ਤਾਂ ਸਪਟੈਂਬਰ 21 ਨੂੰ ਹੀ ਇਹ ਸਾਰੀਆਂ ਡਿਵੈਲਪਮੈਂਟਸ ਦੇ ਉੱਤੇ ਆਪਣਾ ਐਨਾਲਿਸਿਸ ਲਿਖਿਆ ਸੀ। ਸੋ ਉਹ ਕਿਉਂਕਿ ਉਹਨਾਂ ਨੇ ਤਾਂ ਉਹਦਾ ਟਾਈਟਲ ਹੀ ਜੈ ਸ਼ੰਕਰ ਦਾ ਕੈਲਸ ਡਿਪਲੋਮੈਟ। ਹਾਲਾਂਕਿ ਡਿਪਲੋਮੈਟ ਨਾਲ ਕੋਈ ਦੁਸ਼ਮਣੀ ਨਹੀਂ ਪਾਲਦੇ, ਮੁਲਕ ਵੀ ਨਹੀਂ ਪਾਲਦੇ ਕਿਉਂਕਿ ਉਹ ਰਾਜਦੂਤ ਹੁੰਦੇ ਨੇ। ਇਸ ਲਈ ਜਦੋਂ ਜੰਗ ਦੀ ਸਥਿਤੀ ਵੀ ਹੁੰਦੀ ਹੈ ਜਿਹੜੇ ਦੂਤ ਭੇਜੇ ਜਾਂਦੇ ਸੀ ਉਹਨਾਂ ਦਾ ਕੋਈ ਨੁਕਸਾਨ ਨਹੀਂ ਸੀ ਕਰ ਸਕਦਾ। ਜੇ ਉਹਦਾ ਕਈ ਜ਼ਾਲਮ ਕਰਦੇ ਸੀ ਵੀ ਮਾਰੀ ਉਹਨੂੰ ਹੀ ਮਾਰਤਾ ਤੇ ਉਹ ਐਲਾਨੇ ਜੰਗ ਹੁੰਦਾ ਸੀ ਔਰ ਉਹ ਫਿਰ ਉਹ ਬਹੁਤ ਬੁਰੀ ਤਰ੍ਹਾਂ ਫੜਕਾਉਂਦੇ ਸੀ। ਔਰ ਇਹ ਇੱਕ ਕੁਦਰਤੀ ਅਮਲ ਰਿਹਾ। ਔਰ ਮੈਨੂੰ ਸਿੱਖ ਇਤਿਹਾਸ ਦਾ ਵੀ ਇੱਕ ਵਾਕਿਆ ਹੈ ਕਿ ਫਕੀਰ ਅਜ਼ੀਜ਼ੁਦੀਨ ਜਿਹੜੇ ਸਿੱਖਾਂ ਦੇ ਉਸ ਰੂਲ ਦੇ ਵੇਲੇ ਫੋਰਨ ਮਿਨਿਸਟਰ ਸੀ ਔਰ ਬਹੁਤ ਕਰੀਬ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਇਹ ਹੱਕ ਦਿੱਤਾ ਹੋਇਆ ਸੀ ਕਿ ਜੇ ਦਰਬਾਰ 'ਚ ਮੈਂ ਕੋਈ ਫੈਸਲਾ ਕੀਤਾ ਤੇ ਉਸ ਦੇ ਉੱਤੇ ਜੇ ਤੁਹਾਨੂੰ ਲੱਗਿਆ ਕਿ ਮੈਂ ਕੋਈ ਨਿਆਂ ਨਹੀਂ ਕੀਤਾ ਤੇ ਤੁਸੀਂ ਮੇਰੇ ਈਵਨ ਬੈਡਰੂਮ ਮੇਰੇ ਚੈਂਬਰ 'ਚ ਆ ਕੇ ਵੀ ਮੈਨੂੰ ਟੋਕ ਸਕਦੇ ਹੋ ਔਰ ਉਸ ਤੇ ਮੈਨੂੰ ਨਜ਼ਰਸਾਨੀ ਕਰਨਗੇ। ਇਹ ਛੋਟੀ ਗੱਲ ਨਹੀਂ ਹੈ। ਔਰ ਉਹਨਾਂ ਨੂੰ ਜਦੋਂ ਇੱਕ ਗੁਫ਼ਤਗੂ ਪੇਸ਼ਾਵਰ ਦਾ ਉਸ ਵੇਲੇ ਦਾ ਜਿਹੜਾ ਵੀ ਨਵਾਬ ਸੀ ਉਦੋਂ ਅਜੇ ਸਿੱਖ ਰਾਜ ਦਾ ਪੇਸ਼ਾਵਰ ਹਿੱਸਾ ਨਹੀਂ ਸੀ ਬਣਿਆ ਤੇ ਉਹਨਾਂ ਨੂੰ ਫਕੀਰ ਅਜ਼ੀਜ਼ੁਦੀਨ ਨੂੰ ਉਹਨਾਂ ਨੇ ਭੇਜਿਆ ਆਪਣਾ ਰਾਜਦੂਤ ਬਣਾ ਕੇ ਐਂਬੈਸਡਰ ਜਿਹਦੇ ਲਈ ਅੱਜ ਅਸੀਂ ਲਫ਼ਜ਼ ਇਸਤੇਮਾਲ ਕਰਦੇ ਹਾਂ। ਔਰ ਉਹ ਜਿੱਥੇ ਗੁਫ਼ਤਗੂ ਜਾਂ ਦੂਜੀ ਹੋਈ ਤਾਂ ਉਹਦੀ ਨੀਅਤ ਮਾੜੀ ਸੀ ਨਵਾਬ ਦੀ ਜਾਂ ਦੂਜੀ। ਉਹਨੇ ਪਹਿਲਾਂ ਤਾਂ ਉਹਨੂੰ ਠਿੱਠ ਕੀਤਾ ਕਿ ਵੀ ਤੂੰ ਇੱਕ ਮੋਮਨ ਹੋ ਕੇ ਕਾਫਰਾਂ ਦੇ ਦਰਬਾਰ 'ਚ ਉਹਨਾਂ ਨੇ ਆਪਣੇ ਮਹਾਰਾਜੇ ਦੀ ਜੋ ਸਿਫਤ ਦੇ ਵਿੱਚ ਕਿਹਾ ਕਿ ਔਰ ਉਹਨੂੰ ਇਹ ਕੀਤਾ ਪਰ ਉਹਦੀ ਨਜ਼ਰ ਮਾੜੀ ਕਿ ਵੀ ਅਸੀਂ ਤੈਨੂੰ ਜਿਹੜਾ ਉਹ ਕੈਦ ਕਰਾਂਗੇ ਔਰ ਤੈਨੂੰ ਕੈਦ 'ਚ ਰੱਖਾਂਗੇ। ਔਰ ਉਹਨਾਂ ਨੂੰ ਸੀ ਕਿ ਵੀ ਮਹਾਰਾਜਾ ਇਹਨਾਂ ਨੂੰ ਬਹੁਤ ਪਿਆਰ ਕਰਦਾ, ਇਹਦੇ ਲਈ ਜੋ ਵੀ ਜੇ ਅਸੀਂ ਇਹਨੂੰ ਪ੍ਰਿਜ਼ਨਰ ਬਣਾ ਲਿਆ ਤੇ ਜੋ ਵੀ ਅਸੀਂ ਸ਼ਰਤਾਂ ਦਿਆਂਗੇ ਉਹ ਮੰਨੇਗਾ। ਔਰ ਉਹਨਾਂ ਨੇ ਫਕੀਰ ਅਜ਼ੀਜ਼ੁਦੀਨ ਨੇ ਬੜੇ ਸਹਿਜ ਦੇ ਵਿੱਚ ਕਿਹਾ ਕਿ ਦੇਖੋ ਮੈਂ ਤਾਂ ਫਕੀਰ ਆਦਮੀ ਹਾਂ, ਮੈਨੂੰ ਤੁਸੀਂ
कैद कर लो मार दो कोई फर्क नहीं पैंदा पर तुहाडी प्रजा दा और दूसरिਆਂ ਦਾ फिर बहुत नुकसान होएगा ਤੁਸੀਂ ਇਸ ਗੱਲ ਨੂੰ ਤੇ ਨਾਲ ਜਿਹੜਾ ਇੱਕ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਇਸ ਗੱਲ ਨੂੰ ਸਮਝਦੇ ਸੀ ਕਿ ਵੀ ਇਹ ਜਿਹੜਾ ਇਸ ਕਿਸਮ ਦੀ ਵੀ ਹਰਕਤ ਕਰ ਸਕਦਾ ਬੰਦਾ ਹੈ ਔਰ ਉਹ ਜਿਹੜਾ ਇੱਕ ਨਾਲ ਹੋਰ ਭੇਖ 'ਚ ਗਿਆ ਹੋਇਆ ਸੀ ਉਹਨਾਂ ਨੇ ਉਹਨੂੰ ਨਵਾਬ ਨੂੰ ਕਿਹਾ ਕਿ ਨਵਾਬ ਸਾਹਿਬ ਕਿਲੇ ਦੇ ਵਿੱਚ ਤੁਸੀਂ ਬੈਠੇ ਹੋ ਜ਼ਰਾ ਬਾਹਰ ਨਿਕਲ ਕੇ ਜਾਂ ਕਿਸੇ ਨੂੰ ਭੇਜੋ ਕਿਲੇ ਦੇ ਉੱਪਰ ਚੜ੍ਹ ਕੇ ਦੇਖੇ ਤੇ ਉਹਨਾਂ ਨੇ ਦੇਖਿਆ ਵੀ 4 ਚੁਫੇਰੇ ਜਿਹੜੀਆਂ ਸਿੱਖ ਫੌਜ ਨੇ ਆਪਣੇ ਢੰਗ ਨਾਲ ਪੋਜੀਸ਼ਨ ਲਈ ਹੋਈ ਸੀ ਉਹਨਾਂ ਨੇ ਕਿਹਾ ਵੀ ਇੱਥੋਂ ਫਿਰ ਇੱਕ ਜਿਹੜਾ ਇੱਕ ਤਿਨਕਾ ਹੈ ਉਹ ਵੀ ਮਹਿਫੂਜ਼ ਨਹੀਂ ਹੋਏਗਾ ਸੋ ਉਹਦੇ ਆਨਰ ਦੇ ਨਾਲ ਫਕੀਰ ਅਜ਼ੀਜ਼ ਮੈਂ ਇਸ ਲਈ ਕਹਿ ਰਿਹਾ ਕਿ ਐਂਬੈਸਡਰਸ ਕਦੇ ਵੀ ਕਿਲਰ ਨਹੀਂ ਹੁੰਦੇ ਉਹ ਤਾਂ ਸੁਲਾਹਕੁਨ ਹੁੰਦੇ ਨੇ ਦੋਨੋਂ ਉਹ ਕਿਸੇ ਵੀ ਜਿਹੜੀਆਂ ਲੜ ਰਹੀਆਂ ਧਿਰਾਂ ਨੇ ਉਹਨਾਂ ਵੱਲੋਂ ਵੀ ਉਹ ਜਿਹੜਾ ਉਹ ਸੁਲਾਹ ਕਰਵਾਉਣ ਜਾਂਦੇ ਨੇ ਲੇਕਿਨ ਜਿਸ ਅੰਦਾਜ਼ 'ਚ ਇਸ ਐਸ ਜੈ ਸ਼ੰਕਰ ਨੇ ਇਸ ਸਾਊਥ ਦੇ ਬ੍ਰਾਹਮਣ ਨੇ ਜਦੋਂ ਅਸੀਂ ਸਾਊਥ ਨਾਰਥ ਦੀ ਗੱਲ ਕਰਦੇ ਹਾਂ ਇਹ ਜਿਹੜੇ ਜਿਸ ਨੂੰ ਹਿੰਦੀ ਵੀ ਨਹੀਂ ਆਉਂਦੀ ਹੈ ਔਰ ਦੂਜਾ ਲੇਕਿਨ ਜਿਹੜੇ ਫਿਰ ਸਾਊਥ ਦੇ ਵਿੱਚ ਉੱਥੋਂ ਹੀ ਸ਼ੰਕਰ ਵੀ ਨਿਕਲਿਆ ਸੀ ਨਬੂਦਰੀ ਬ੍ਰਾਹਮਣ ਸੀ ਕੇਰਲਾ ਦਾ ਸੁਬਰਾਮਨੀਅਮ ਸਵਾਮੀ ਵੀ ਉੱਥੋਂ ਦਾ ਹੀ ਹੈ ਔਰ ਇਹ ਵੀ ਐਸ ਜੈ ਸ਼ੰਕਰ ਕਰਨਾਟਕਾ ਦਾ ਕਿਉਂਕਿ ਜਿਸ ਅੰਦਾਜ਼ 'ਚ ਇਸ ਨੇ ਸਾਰੀ ਹਿੰਦੂਤਵੀ ਨਫ਼ਰਤ ਦੀ ਰਾਜਨੀਤੀ ਨੂੰ ਪ੍ਰਮੋਟ ਕੀਤਾ ਗਲੋਬਲੀ ਔਰ ਜਦੋਂ ਅਸੀਂ ਹੁਣ ਤਾਂ ਪ੍ਰੂਵਨ ਹੈ ਜੇ ਉੱਥੋਂ ਦਾ ਸਟੇਸ਼ਨ ਚੀਫ RSS ਦਾ ਇਹਨਾਂ ਦਾ ਰਾਅ ਦਾ ਕੱਢਿਆ ਆਟਵਾ 'ਚੋਂ ਅਮਰੀਕਾ ਦੇ ਵਿੱਚ ਜਿਹੜਾ ਰਾਅ ਦਾ ਸਟੇਸ਼ਨ ਚੀਫ ਹੈ ਉਹਨੂੰ ਉਹਦੇ ਕ੍ਰੈਡੈਂਸ਼ੀਅਲ ਉਹਨੂੰ 3 ਮਹੀਨੇ ਪਹਿਲਾਂ ਦਾ ਕੱਢਿਆ ਹੋਇਆ ਕਿਉਂਕਿ ਜ਼ਾਹਿਰ ਹੈ ਹੁਣ ਕੋਈ ਭੁਲੇਖਾ ਨਹੀਂ ਹੈ ਜਦੋਂ ਅਸੀਂ ਕਹਿੰਦੇ ਹਾਂ ਕਿ ਵੀ ਇਹ ਜਿਹੜਾ 5 ਆਈਜ਼ ਕੰਟਰੀਜ਼ ਨੇ ਇਨ ਜਨਰਲ ਐਂਡ ਕੈਨੇਡਾ ਅਮਰੀਕਾ ਨੇ ਦੇ ਕਾਟ ਇੰਡੀਆ ਬਾਈ ਦਾ ਜਗਲਰ ਇਹ ਸ਼ਾਹਰਾਗ ਹੈ ਤੇ ਜਦੋਂ ਸ਼ਾਹਰਾਗ ਜਿਹੜੀ ਹੈ ਉਹਨੂੰ ਤੁਸੀਂ ਬਲੀਡਿੰਗ ਤੇ ਪਾ ਦਿੰਦੇ ਹੋ ਤਾਂ ਫਿਰ ਤਾਂ ਕੋਈ ਚਾਂਸ ਨਹੀਂ ਹੁੰਦਾ ਬਚਣ ਦਾ ਕਿ ਬਈ ਉਹਨਾਂ ਨੇ ਫੜ ਲਿਆ ਇਹ ਜਿੰਨੀਆਂ ਚਲਾਕੀਆਂ ਕਰ ਰਿਹਾ ਸੀ ਔਰ ਐਸ ਜੈ ਸ਼ੰਕਰ ਉਹ ਨਵਾਂ ਬਾਬੂ ਜਿਹੜਾ ਉਹਨਾਂ ਨੂੰ ਮਿਲਿਆ ਅਨਪੜ੍ਹ ਖੋਤਿਆਂ ਨੂੰ ਖੂਨੀਆਂ ਨੂੰ ਮੋਦੀ ਅਮਿਤ ਸ਼ਾਹ ਨੂੰ ਉਹ ਜੋ ਕਰਦਾ ਗਿਆ ਉਹਨੂੰ ਲੱਗਾ ਕਿ ਵੀ ਇਹ ਹੈ ਔਰ ਇਹ ਕਿਉਂਕਿ ਜ਼ਿੰਮੇਵਾਰੀ ਜਦੋਂ ਅਸੀਂ ਕਹਿੰਦੇ ਹਾਂ ਅਕਾਊਂਟੇਬਿਲਟੀ ਔਰ ਗਾਰਡੀਅਨ ਵਾਲੀ ਨੇ ਹਾਲਾਂ ਬੀਬੀ ਨੇ ਆਪਣੀ ਲਿਮਟਿਡ ਦਾਇਰਾਕਾਰ 'ਚ ਸਟੋਰੀ ਕੀਤੀ ਹੈ ਉਹ ਤਾਂ ਸਿੱਖਾਂ ਦੀ ਸੇਫਟੀ ਨੂੰ ਲੈ ਕੇ ਚਿੰਤਤ ਸੀ ਔਰ ਉਹਦੇ ਤੇ ਜੋ FBI ਜਾਂ ਦੂਜਿਆਂ ਦੀ ਟੇਕ ਸੀ ਲੇਕਿਨ ਉਹਨੂੰ ਮੈਂ ਇਹ ਕਹਿ ਰਿਹਾ ਸੀ ਕਿ ਵੀ ਗੱਲ ਸਿਰਫ ਇਹ ਨਹੀਂ ਹੈ ਕਿ ਵੀ ਜੇ ਤੁਸੀਂ ਪ੍ਰੋਟੈਕਸ਼ਨ ਜਾਂ ਦੂਜੇ ਦੀ ਗੱਲ ਕਰਦੇ ਹੋ ਇੰਡੀਅਨ ਰੌਗ ਐਲੀਮੈਂਟ ਜਿਹੜੇ ਬੜੇ ਹੋਏ ਨੇ ਇੱਥੇ ਇਹਨਾਂ ਤੇ ਬੰਦ ਕਰਾਓ ਇੱਥੋਂ ਚੁਕਾਓ ਇਹਨਾਂ ਦੇ ਸਾਰੇ ਕਿਉਂਕਿ ਕੋਈ ਤੁਰ ਜਾਂਦਾ ਹੁਣ ਹਰਦੀਪ ਸਿੰਘ ਨਿੱਜਰ ਦੇ ਮਾਮਲੇ 'ਚ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਿਹੜੇ ਅਫਸੋਸ ਦਾ ਸੁਨੇਹਾ ਪੜਿਆ ਪਾਰਲੀਮੈਂਟ 'ਚ ਫੈਮਿਲੀ ਨਾਲ ਹਮਦਰਦੀ ਕੀਤੀ ਜਗਮੀਤ ਸਿੰਘ ਉੱਥੇ ਫੈਮਿਲੀ ਨੂੰ ਮਿਲ ਕੇ ਆਏ ਸਰੀ ਗੁਰਦੁਆਰੇ 'ਚ ਉਹਨਾਂ ਨੇ 2 ਦਿਨ ਪਹਿਲਾਂ ਜਗਮੀਤ ਸਿੰਘ ਨੇ ਐਡਰੈਸ ਵੀ ਕੀਤਾ ਉਹਨਾਂ ਦੀ ਛੋਟੀ ਬੱਚੀ ਹੈ ਉਹਨਾਂ ਨੇ ਕੁੱਛੜ ਚੁੱਕਿਆ ਹੋਇਆ ਤੇ ਮਾਈਕ ਤੋਂ ਉਹ ਬੋਲ ਰਹੇ ਨੇ ਲੇਕਿਨ ਇਹੀ ਕਿ ਭਾਈ ਉਸ ਤੋਂ ਪਹਿਲਾਂ ਕਿ ਤੁਸੀਂ ਇਹ ਕਹੋ ਜੀ ਅਵਰ ਪ੍ਰੇਅਰਸ ਆਰ ਵਿਦ ਦਾ ਡਿਪਾਰਟਡ ਨੋ ਮੇਕ ਸ਼ੋਰ ਕਿ ਹੁਣ ਤਾਂ ਸਾਹਮਣੇ ਆ ਗਏ ਵੀ ਇਹ ਕਾਤਲ ਨੇ ਕਿ ਵੀ ਇਹਨਾਂ ਦੇ ਸਾਰਾ ਜਿਹੜਾ ਡੇਰਾ ਡੰਡਾ ਇੱਥੋਂ ਚੁਕਵਾਓ ਇਹਨਾਂ ਦਾ ਔਰ ਉਹਦੇ ਲਈ ਸਭ ਤੋਂ ਵੱਡਾ ਜ਼ਿੰਮੇਵਾਰ ਇਹ ਖੂਨੀ ਹੈ ਬੰਦਾ ਕਿਉਂਕਿ ਇਹਦੀ ਫੋਰਨ ਮਿਨਿਸਟਰ ਹੈ ਇਹ ਰਿਪਰੈਜ਼ੈਂਟ ਕਰਦਾ ਹੈ ਔਰ ਜੇ ਐਮਬੈਸੀਆਂ ਜਿਹੜੀਆਂ ਨੇ ਉਹ ਜਵਾਬਦੇਹ ਨੇ ਫੋਰਨ ਆਫਿਸ ਨੂੰ ਇਹ ਹੈਡ ਕਰਦਾ ਹੁਣ ਇਹ ਜਿਹੜਾ ਝੂਠਾ ਨੈਰੇਟਿਵ ਹੀ ਨਹੀਂ ਸਿਰਜਿਆ ਪਿਛਲਾ ਕਿੰਨਾ ਕੈਨੇਡਾ ਦੇ ਉੱਤੇ ਪ੍ਰੈਸ਼ਰ ਕੱਲਾ ਜਸਟਿਨ ਟਰੂਡੋ ਨੂੰ ਹਿਊਮਿਲੇਟ ਕਰਨ ਦੀ ਗੱਲ ਨਹੀਂ ਹੈ ਕਿੰਨੇ ਕਦੇ ਡਿਮਾਰਸ਼ੇ ਕਦੇ ਪ੍ਰੋਟੈਸਟ ਕਦੇ ਟਰੈਵਲ ਐਡਵਾਈਜ਼ਰੀਜ਼ ਕਦੇ ਜੀ ਸਾਡੇ ਮਿਸ਼ਨਾਂ ਤੇ ਹਮਲਾ ਹੋ ਗਿਆ ਸਾਡੇ ਫਲਾਣੇ ਸਭ ਕਨਕੌਕਟਡ ਤੇ ਜਦੋਂ ਸੱਚ ਸਾਹਮਣੇ ਆਇਆ ਵੀ ਇਹ ਕੀ ਹੈ ਔਰ ਸਾਡੇ ਵੀਰ ਸੁਵਿੰਦਰ ਸਿੰਘ ਥਾਂਦੀ ਜੀ ਨੇ ਦਾ ਕੈਲਸ ਡਿਪਲੋਮੈਟ ਲਿਖਿਆ ਔਰ ਇਹ ਬਿਲਕੁਲ ਠੀਕ ਲਫ਼ਜ਼ ਹੈ ਜ਼ਾਲਮ ਔਰ ਉਹਨਾਂ ਨੇ ਜਿਵੇਂ ਉਹਨਾਂ ਦਾ ਸਟਾਈਲ ਹੈ ਉਹਨਾਂ ਨੇ ਸ਼ੁਰੂਆਤ ਦੇ ਵਿੱਚ ਹੀ ਟਾਈਮ ਲਾਈਨ ਵੀ ਦਿੱਤੀ ਕਿ 2020 'ਚ ਕੀ ਹੁੰਦਾ 2023 'ਚ ਕੀ ਹੁੰਦਾ ਔਰ ਇਹ ਸਾਰੇ ਪੀਰੀਅਡਸ ਫਿਰ ਜਿਹੜੇ ਪੁਆਇੰਟ ਕੰਸੀਡਰ ਕਰਨ ਵਾਲੇ ਨੇ ਉਹ ਕੀ ਨੇ ਸੋ ਉਹਨਾਂ ਨੇ ਕਿਹਾ ਔਰ ਕਿਉਂਕਿ ਇਹ ਉਹਨਾਂ ਦੀ ਲਿਖਤ ਇੱਕ ਦਿਨ ਪਹਿਲਾਂ ਦੀ ਹੈ ਜਦੋਂ ਕਿ ਐਸ ਜੈ ਸ਼ੰਕਰ ਨੇ ਅਜੇ ਬੋਲਣਾ ਸੀ ਕਿਉਂਕਿ ਅਸੀਂ ਲੇਟ ਦੇਖੀ ਇਸ ਲਈ ਅਸੀਂ ਦੇਖ ਰਹੇ ਹਾਂ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਰਿਪਰੈਜ਼ੈਂਟ ਕਰੇਗਾ ਟੈਰਰਿਸਟ ਸਟੇਟ ਜਿਹੜੀ 76 ਸਾਲਾਂ ਤੋਂ ਜਿਹੜੀ ਹੈ ਉਹ ਆਪਣੇ ਆਪ ਨੂੰ ਜਿਹੜੀ ਹੈ ਉਹ ਡੈਮੋਕ੍ਰੇਸੀ ਦੇ ਨਾਂ ਥੱਲੇ ਵੇਚਦੀ ਰਹੀ ਹੈ one main reason why India is walking towards the green mile which is inevitable is its pathetic display of diplomacy which Jai Shankar leads ਕਿ ਵੀ ਉਹਨਾਂ ਨੂੰ ਜਿਸ ਪਾਸੇ ਉਹਨੇ ਤੋਰਿਆ ਕਿਉਂਕਿ ਉਹ ਤਾਂ ਅਨਪੜ੍ਹ ਦੋਵੇਂ ਉਹ ਬਾਣੀਆਂ ਔਰ ਇਹ ਜਿਹੜਾ ਉਹ ਉਸ ਕਿਸਮ ਦਾ ਹੀ ਜਿਹੜਾ ਘਰੋਂ ਦੌੜਿਆ ਹੋਇਆ ਔਰ ਸਿਰਫ RSS ਦਾ ਪ੍ਰਚਾਰਕ ਹੁਣ
ਟਾਈਮਲਾਈਨ 'ਚ ਉਹਨਾਂ ਨੇ ਕਿਹਾ ਕਿ ਵੀ ਇਹ 1 ਦਸੰਬਰ 2020 ਨੂੰ ਜਸਟਿਨ ਟਰੂਡੋ ਨੇ ਫਾਰਮਰਸ ਦੇ ਹੱਕ ਦੇ ਵਿੱਚ ਜਿਹੜੀ ਹੈ ਸਟੇਟਮੈਂਟ ਦਿੱਤੀ, ਜਿਹੜੇ ਐਜੀਟੇਟ ਕਰ ਰਹੇ ਸੀ। ਔਰ ਉਸ ਵੇਲੇ ਜਿਹੜਾ ਇਹਨਾਂ ਨੇ ਇਹ ਕਿਹਾ ਸੀ ਫੋਰਨ ਮਿਨਿਸਟਰ ਨੇ ਐਸ ਜੈਸ਼ੰਕਰ ਨੇ ਕਿ ਜੀ ਟਰੂਡੋ ਇਜ਼ ਇਲ ਇਨਫੋਰਮਡ, ਕਿ ਐਵੇਂ ਉਹ ਗਲਤ ਉਹਦੇ ਕੋਲ ਜਾਣਕਾਰੀਆਂ ਨੇ। ਫਿਰ ਜਦੋਂ 8 ਦਸੰਬਰ 2020 ਨੂੰ 12 ਦਿਨ ਹੋ ਗਏ ਸੀ ਫਾਰਮਰਸ ਪ੍ਰੋਟੈਸਟ ਨੂੰ, ਤੇ ਜਿਹੜਾ ਪੁਰਾਣਾ ਐਂਬੈਸਡਰ ਹੈ ਇੰਡੀਆ ਦਾ ਸੀ ਈਰਾਨ ਔਰ UAE 'ਚ KC ਸਿੰਘ, ਉਹ ਸਟੇਟਮੈਂਟ ਦਿੰਦਾ ਕਰਨ ਥਾਪਰ ਦੇ ਨਾਲ ਗੱਲਬਾਤ ਦੇ ਵਿੱਚ ਕਿ ਇੰਡੀਅਨ ਡਿਪਲੋਮੇਸੀ ਲੈਕਸ ਡਾਇਰੈਕਸ਼ਨ ਐਂਡ ਜੈ ਸ਼ੰਕਰ's unfamiliarity with politics is his Achilles heel. India invites UK PM Boris Johnson for Republic Day celebrations while snubbing PM Trudeau for siding with the protesting farmers. ਹਾਂ ਜਾ ਬੋਰਿਸ ਜੌਨਸਨ ਵੀ ਨਹੀਂ ਸੀ ਸਕਿਆ, ਉਹਨੂੰ ਬਾਹਰੋਂ ਵੀ ਸਿੱਖਾਂ ਨੇ ਕਿਹਾ ਸੀ ਵੀ ਜਾ ਤੂੰ ਜ਼ਰਾ, ਪਰ ਮਤਲਬ ਈਵਨ ਉਹਨਾਂ ਦਾ ਹੀ ਜਿਹੜਾ ਸਾਬਕਾ ਐਂਬੈਸਡਰ ਸੀ KC ਸਿੰਘ, ਉਹਨੇ ਇਹ ਕਿਹਾ ਸੀ ਕਿ ਵੀ ਇਹਨੂੰ ਕੋਈ ਸਿਆਸਤ ਦਾ ਨਹੀਂ ਪਤਾ, ਇਹ ਬਾਬੂ ਦਫ਼ਤਰ 'ਚੋਂ ਫੜ ਕੇ ਲੈ ਆਂਦਾ ਔਰ ਇਹ ਮਰਵਾਏਗਾ। ਕਹਿਣਾ ਉਹ ਇਹੀ ਚਾਹੁੰਦੇ ਹੁੰਦੇ ਨੇ ਜਿਵੇਂ ਪੋਲਾਈਟ ਲੈਂਗੁਏਜ ਦੇ ਵਿੱਚ। ਔਰ ਫਿਰ 2023 'ਚ ਸਿਚੁਏਸ਼ਨ ਆ ਗਈ 3 ਸਾਲ ਬਾਅਦ। 5 ਜੂਨ 2023 ਨੂੰ ਕੈਨੇਡਾ ਦੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਇਹ ਅਨਾਉਂਸ ਕਰਦੀ ਹੈ ਕਿ ਇੰਡੀਆ ਅਮੰਗ ਟੌਪ ਐਕਟਰਸ ਫਾਰ ਫੋਰਨ ਇੰਟਰਫੇਰੈਂਸ ਇਨ ਕੈਨੇਡਾ। ਜੂਡੀ ਥਾਮਸ ਸ਼ਾਇਦ ਉਹਦਾ ਨਾਮ ਹੈ। ਉਹਨੇ ਜਿਹੜਾ ਹੈ ਉਹ 5 ਜੂਨ 2023 ਨੂੰ ਕਿਹਾ ਜੀ ਇੰਡੀਆ ਵੀ ਉਹਨਾਂ ਮੁਲਕਾਂ 'ਚ ਸ਼ਾਮਲ ਹੈ ਜਿਹੜਾ ਕੈਨੇਡਾ ਦੇ ਅੰਦਰੂਨੀ ਮਾਮਲੇ 'ਚ ਦਖਲਅੰਦਾਜ਼ੀ ਕਰ ਰਿਹਾ। 15 ਜੂਨ 2023 ਭਾਈ ਅਵਤਾਰ ਸਿੰਘ ਖੰਡਾ ਪਾਸਡ ਅਵੇ ਇਨ UK। ਅਸੀਂ ਕੁਛ ਦਿਨਾਂ ਬਾਅਦ ਦੇਖਦੇ ਹਾਂ ਇਸ 5 ਜੂਨ ਤੋਂ ਬਾਅਦ 10 ਦਿਨ ਬਾਅਦ UK ਦੇ ਵਿੱਚ ਅਵਤਾਰ ਸਿੰਘ ਖੰਡਾ ਚੜ੍ਹਾਈ ਕਰ ਜਾਂਦੇ ਨੇ। 16 ਜੂਨ 2023 ਜੈ ਸ਼ੰਕਰ appears on the Ranveer show stating, I had actually landed from a plane when I saw this man climbing up the Indian High Commission in London and was trying to pull down the flag. It got under my skin. ਹੁਣ ਜਿਸ ਦਿਨ ਭਾਈ ਅਵਤਾਰ ਸਿੰਘ ਖੰਡਾ ਦੀ ਜਿਹੜੀ ਹੈ ਮੌਤ ਹੁੰਦੀ ਹੈ, ਡੈਥ ਹੁੰਦੀ ਹੈ, ਸ਼ਹਾਦਤ ਹੁੰਦੀ ਹੈ, ਉਸ ਤੋਂ ਜਿਹੜਾ ਉਹ ਕੁਛ ਦਿਨ ਆਲਮੋਸਟ ਉਸੇ ਟਾਈਮ 15 ਜੂਨ ਨੂੰ ਭਾਈ ਅਵਤਾਰ ਸਿੰਘ ਜਿਹੜੇ ਨੇ ਉਹ ਚੜ੍ਹਾਈ ਕਰਦੇ ਨੇ। 16 ਜੂਨ ਨੂੰ ਐਸ ਜੈਸ਼ੰਕਰ ਕਹਿ ਰਿਹਾ ਕਿ ਜਦੋਂ ਮੈਂ ਉਤਰਿਆ ਹੀ ਜਹਾਜ਼ ਤੇ ਗਿਆ ਤੇ ਮੈਂ ਦੇਖਿਆ ਇਹ ਬੰਦਾ, ਹਾਲਾਂਕਿ ਇਹ ਵੀ ਝੂਠ ਸੀ, ਉਹ ਤਾਂ ਅਵਤਾਰ ਸਿੰਘ ਖੰਡਾ ਉਸ ਪ੍ਰੋਟੈਸਟ ਨੇ ਉਹਨੇ ਕਿਹਾ ਜੀ ਉਹਨੇ ਭਾਰਤ ਦਾ ਝੰਡਾ ਲਾਇਆ ਤੇ ਮੈਂ ਤਾਂ ਜਿਹੜਾ ਅੰਦਰ ਤੱਕ ਮੈਨੂੰ ਰੋਹ ਚੜ੍ਹ ਗਿਆ। ਮਤਲਬ ਇਹ ਹੈ ਕਿ ਵੀ ਇਹ ਤਸੱਲੀ ਦਾ ਇਜ਼ਹਾਰ ਸੀ ਕਿ ਜਿਸ ਬੰਦੇ ਨੇ ਝੰਡਾ ਲਾਇਆ ਸੀ ਉਹਨੂੰ ਅਸੀਂ ਮਾਰ ਦਿੱਤਾ। ਇਹ ਅੰਡਰਸਟੇਟਮੈਂਟ ਜਿਵੇਂ ਹੈ, ਪਰ ਇਹ ਹੈ। ਫਿਰ 18 ਜੂਨ 2023 ਭਾਈ ਹਰਦੀਪ ਸਿੰਘ ਨਿੱਜਰ ਇਜ਼ ਅਸੈਸੀਨੇਟਡ। 18 ਜੂਨ ਨੂੰ ਇਹ ਹੁਣ ਟਾਈਮ ਲਾਈਨ ਹੈ ਕਿ ਐਸ ਜੈ ਸ਼ੰਕਰ ਕਿਵੇਂ ਇਸ ਸਾਰੇ ਨੂੰ ਸੁਪਰਵਾਈਜ਼ ਕਰ ਰਿਹਾ। 3 ਜੁਲਾਈ 2023 ਜੈ ਸ਼ੰਕਰ ਸਲੈਮਸ ਖਾਲਿਸਤਾਨ ਐਟ SCO ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ 'ਚ, ਉੱਥੇ ਜਾ ਕੇ ਉਹ ਖਾਲਿਸਤਾਨੀਆਂ ਨੂੰ ਔਰ ਖਾਲਿਸਤਾਨ ਨੂੰ ਭੰਡ ਰਿਹਾ। 4 ਜੁਲਾਈ 2023 US UK ਕੰਡੈਮ ਹਾਂਗਕਾਂਗ ਬਾਉਂਟੀਜ਼ ਫॉर ਐਗਜ਼ਾਈਲਡ ਪੋਲੀਟੀਕਲ ਡਿਸੀਡੈਂਟਸ ਬਾਈ ਚਾਈਨਾ, ਕਿਉਂਕਿ ਉਹਨਾਂ ਨੇ ਬਾਉਂਟੀ ਰੱਖੀਆਂ ਕਿ ਜੀ ਆਹ ਨੇ ਜਿੱਥੇ ਵੀ ਹੋਣ ਇਹਨਾਂ ਨੂੰ, ਤੇ US ਔਰ UK ਦੋਨੋਂ ਕੰਡੈਮ ਕਰ। 5 ਜੁਲਾਈ 2023 ਫੇਕ ਨਿਊਜ਼ ਆਫ ਗੁਰਪਤਵੰਤ ਸਿੰਘ ਪੰਨੂ's ਡੈਥ ਸਰਵਿਸਿਜ਼ ਔਨ ਸੋਸ਼ਲ ਮੀਡੀਆ ਕਿ ਜੀ ਐਕਸੀਡੈਂਟ ਫਲਾਣੇ ਹਾਈਵੇ ਤੇ ਦੂਜੇ ਤੀਜੇ ਮਾਰੇ ਗਏ। 15 ਜੁਲਾਈ ਇਹ ਉਹਨਾਂ ਨੇ ਬੜੀ ਰਿਸਰਚ ਕਰਕੇ ਦਿੱਤਾ ਔਰ ਮੈਂ ਇਨਸਾਫ ਕਰਨਾ ਚਾਹੁੰਦਾ ਦਿਖਤ ਦੇ ਨਾਲ। 15 ਜੁਲਾਈ ਨੂੰ ਕਹਿੰਦੇ ਨੇ ਜੈ ਸ਼ੰਕਰ ਟੇਕਸ ਅਪ ਇਸ਼ੂ ਆਫ ਖਾਲਿਸਤਾਨ ਵਿਦ ਹਿਸ ਕੈਨੇਡੀਅਨ ਕਾਊਂਟਰਪਾਰਟ ਮੈਲਨੀ ਜੋਲੀ ਐਟ ਏਸ਼ੀਆਨ ਇਨ ਜਕਾਰਤਾ ਇੰਡੋਨੇਸ਼ੀਆ, ਪ੍ਰੈਸਿਸ ਔਨ ਸਿਕਿਉਰਿਟੀ ਆਫ ਇੰਡੀਅਨ ਡਿਪਲੋਮੈਟਸ। ਹੁਣ ਉਦੋਂ ਬੀਬੀ ਮੈਲਨੀ ਦੇ ਨਾਲ ਕੈਨੇਡੀਅਨ ਫੋਰਨ ਮਿਨਿਸਟਰ ਨਾਲ ਉੱਥੇ ਜਕਾਰਤਾ 'ਚ ਫਿਰ ਖਾਲਿਸਤਾਨ ਦਾ ਇਸ਼ੂ ਕਿਉਂਕਿ ਅੰਦਰ ਇਹਨਾਂ ਦੇ ਕੋਵਰਟ ਆਪਰੇਸ਼ਨ ਚੱਲ ਰਹੇ ਨੇ, ਪਰ ਬਾਹਰੋਂ ਇਹ ਦੱਸ ਰਹੇ ਨੇ ਜੀ ਵੀ ਅਸੀਂ ਵਿਕਟਮ ਹੈ। ਟਿਪੀਕਲ ਜਿਹੜਾ ਬਾਬੂਪਣਾ ਇਹਨੂੰ 6 ਅਗਸਤ 2023 ਨੂੰ UK ਦਾ ਹੋਮ ਸੈਕਟਰੀ ਜਿਹੜਾ ਉਹ ਸਟੇਟਮੈਂਟ ਇਸ਼ੂ ਕਰਦਾ ਹੈ, ਉਹ ਹਾਈਲਾਈਟ ਕਰ ਰਿਹਾ ਕਿ ਈਰਾਨ ਦਾ ਜਿਹੜਾ ਇਸਲਾਮਿਕ ਰੈਵੋਲੂਸ਼ਨ ਗਾਰਡ ਕਾਰਪਸ ਹੈ ਇਹ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਸਭ ਤੋਂ ਵੱਡਾ ਖਤਰਾ ਹੈ। ਹੁਣ ਇੱਕ ਪਾਸੇ ਖਾਲਿਸਤਾਨੀਆਂ ਨੂੰ ਐਲੀਮੀਨੇਟ ਕਰਨ ਦੀ ਲਾਈਨ ਹੈ ਤੇ UK ਔਰ ਇਹ UK ਦਾ ਇਹ ਕਿਵੇਂ ਇਨ ਕਾਹੂਟ ਨੇ ਇੰਡੀਅਨਸ ਦੇ ਨਾਲ, ਇਸ ਸਾਰੇ ਚੋਂ ਇਹ ਵੀ ਜ਼ਾਹਰ ਹੁੰਦਾ ਹੈ। ਵਾਂਸ ਅਗੇਨ ਜੈ ਸ਼ੰਕਰ ਪ੍ਰੈਸਿਸ ਕੈਨੇਡਾ ਔਨ ਡਿਪਲੋਮੈਟਿਕ ਸਿਕਿਉਰਿਟੀ ਰਾਈਟ ਆਫਟਰ UK ਇਸ਼ੂ ਸਟੇਟਮੈਂਟ ਔਨ ਈਰਾਨ। ਫਿਰ 11 ਅਗਸਤ ਆ ਜਾਂਦਾ, UK ਅਨਾਉਂਸਿਸ ਨਿਊ ਫੰਡਿੰਗ
to deal with pro-Khalistani extremism. 95,000 ਪਾਉਂਡ ਰੱਖਤਾ ਜੀ ਖਾਲਿਸਤਾਨੀਆਂ ਦੀ ਅਸੀਂ ਸ਼ਨਾਖਤ। 14 ਅਗਸਤ 2023 ਕਾਂਗਰਸਮੈਨ ਰੋ ਖੰਨਾ ਇਨ ਇੰਡੀਆ ਰੀਟਰੇਟਸ ਪੰਜਾਬ ਇਜ਼ ਅ ਸੈਟਲਡ ਕੁਐਸਚਨ। ਇੱਥੇ ਕਾਂਗਰਸਮੈਨ ਹਿੰਦੂ ਤਵੀਆਂ ਦਾ ਖੜਾ ਕੀਤਾ ਹੋਇਆ ਦਿੱਲੀ 'ਚ ਕਹਿੰਦਾ। 8 ਸਤੰਬਰ 2023 in India for G20 UK PM Rishi Sunak stresses that no form of extremism or violence is acceptable in UK, and that is why UK was working very closely with Indian government to tackle pro-Khalistan extremism. UK ਦਾ ਪ੍ਰਾਈਮ ਮਿਨਿਸਟਰ ਉਹਨਾਂ ਦਾ ਖਾਸ ਜਵਾਈ ਇੰਡੀਆ ਦਾ ਔਰ ਪ੍ਰਾਊਡ ਹਿੰਦੂ ਇਹ ਕਹਿ ਰਿਹਾ। ਔਰ 10 ਤੋਂ 12 ਸਤੰਬਰ ਦੇ ਵਿਚਾਲੇ ਕੈਨੇਡੀਅਨ ਡੈਲੀਗੇਸ਼ਨ ਅਲੋਂਗ ਵਿਦ ਪ੍ਰਾਈਮ ਮਿਨਿਸਟਰ ਟਰੂਡੋ ਇਜ਼ ਸਟੈਂਡਰਡ ਇਨ ਇੰਡੀਆ for 48 hours while Jodie Thomas, Canada's national security advisor, travels to UK to appraise UK about India's involvement in assassination of Pai Nijar. ਹੁਣੇ ਜਿਹੜੀਆਂ G20 ਚੱਲ ਰਹੀਆਂ ਸੀ ਉਹਦੇ 'ਚ ਉਹਨਾਂ ਦੀ ਜੂਡੀ ਥਾਮਸ ਉਹ ਟਰੈਵਲ ਕਰ ਰਹੀ ਸੀ, ਇੰਗਲੈਂਡ ਵੀ ਆਈ, ਉਹ 48 ਘੰਟੇ ਫਸ ਗਿਆ। ਅੱਧੇ ਇੰਡੀਅਨ ਮੀਡੀਆ ਨੇ ਕਿਹਾ ਕਿ ਹੀ ਹੈਜ਼ ਬੀਨ ਅਰੈਸਟਡ, ਤੇ ਇੱਕ ਉਹਨਾਂ ਦੇ ਜਿਹੜਾ ਡਿਪਲੋਮੈਟ ਵੋਰਾ ਰਿਹਾ ਉਹ ਕਹਿੰਦਾ ਜੀ ਉਹ ਤਾਂ ਡਰੱਗ ਇੰਨੀ ਕੁ ਨੇ ਖਾਧੀ ਸੀ ਜਸਟਿਨ ਟਰੂਡੋ ਨੇ, ਉਹ ਤਾਂ ਡਿਨਰ 'ਤੇ ਨਹੀਂ ਆ ਸਕਿਆ ਪ੍ਰੈਜ਼ੀਡੈਂਟ ਦੇ, ਔਰ ਇਹ ਸਾਡੇ ਕੁੱਤਿਆਂ ਨੇ ਸੂੰਘ ਲਿਆ ਸੀ ਕਿ ਜਹਾਜ਼ ਜਿਹੜਾ ਡਰੱਗਸ ਦਾ ਭਰ ਕੇ ਲਿਜਾ, ਇਹ ਲੈਵਲ ਦੇ ਉੱਤੇ। ਹਾਲਾਂਕਿ ਇਹ ਉਹ ਪੀਰੀਅਡ ਸੀ ਕਿ ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੋਡੀ ਥਾਮਸ ਸਾਰੇ ਇਹਨਾਂ ਨੂੰ ਜਿਹੜੇ I5 ਮੁਲਕ ਨੇ ਉਹਨਾਂ ਨੂੰ ਬਰੀਫ ਕਰ ਰਹੀ ਸੀ ਕਿ ਭਾਈ ਇਹ ਜਿਹੜਾ ਨਿੱਜਰ ਦਾ ਮਰਡਰ ਹੈ ਇਹਨਾਂ ਦੀਆਂ ਏਜੰਸੀਆਂ ਨੇ ਕੀਤਾ। 17 ਸਤੰਬਰ 2023 ਜੈ ਸ਼ੰਕਰ ਅਰਜਿਸ ਸ਼ਿਫਟ ਫਰੋਮ ਵੈਸਟ ਇਜ਼ ਬੈਡ ਗਾਈ ਸਿੰਡਰੋਮ। ਹੁਣ ਕਿਉਂਕਿ ਉਦੋਂ ਤੱਕ ਇਹ ਬਰੀਫ ਕਰ ਚੁੱਕੇ ਸੀ ਜਸਟਿਨ ਟਰੂਡੋ ਨੇ, ਤੇ ਹੁਣ ਜੈ ਸ਼ੰਕਰ ਵੈਸਟ ਨੂੰ ਖੁਸ਼ ਕਰਨ ਦੇ ਲਈ ਇਹ ਕਹਿੰਦਾ ਕਿ ਵੀ ਇਹ ਜਿਹੜਾ ਅਸੀਂ ਕਹਿੰਦੇ ਹਾਂ ਜੀ ਵੈਸਟ ਸਾਰਾ ਹੀ ਮਾੜਾ ਨਹੀਂ, ਇਵੇਂ ਨਹੀਂ ਹੈ, ਹੁਣ ਬਹੁਤ ਸੁਧਾਰ ਹੋ ਗਿਆ, ਹੁਣ ਬਦਲ ਗਿਆ, ਹੁਣ ਮਲਟੀਪੋਲਰ ਵਰਲਡ ਹੋ ਗਿਆ। 18 ਸਤੰਬਰ 2023 Justin Trudeau waited for the right moment to make a statement in the House of Commons about Pai Nijar's political assassination, a diplomatic storm that has followed after the statement between India, Canada and its ally is unprecedented as sovereignty of a NATO ally has been challenged. Canada G7 ਦਾ ਮੈਂਬਰ ਵੀ ਹੈ, ਕੈਨੇਡਾ NATO ਦਾ ਮੈਂਬਰ ਵੀ ਹੈ, ਕੈਨੇਡਾ I5 ਦਾ ਮੈਂਬਰ, ਕੈਨੇਡਾ ਕੋਈ ਛੋਟਾ ਤਾਂ ਨਹੀਂ ਹੈ ਉਹਦਾ ਰੁਤਬਾ। ਸੋ ਉਹਨੇ ਸਾਰੇ ਟੇਬਲ ਟਰਨ ਕਰ ਦਿੱਤੇ। ਹੁਣ ਉਹਨਾਂ ਨੇ ਕਿਹਾ ਕਿ ਜੀ ਹੁਣ ਜਿਹੜੇ ਪੁਆਇੰਟ ਜਿਨ੍ਹਾਂ 'ਤੇ ਸਾਡਾ ਧਿਆਨ ਕੇਂਦਰਿਤ ਹੋਣਾ ਚਾਹੀਦਾ ਕਿ ਇੰਡੀਆਜ਼ ਫੋਰਨ ਪਾਲਿਸੀ ਅੰਡਰ ਕਰੰਟ regime has continuously tried to put Canada in a spot over Khalistan and tried to prove Canada supports extremism. On the contrary, recent scenes in Manipur and Nu exhibited how India was being polarized and divided on ethnic lines and violence openly condoned. ਕਿ ਉੱਥੇ ਉਹ ਮਨੀਪੁਰ ਹੋਏ, ਉਹ ਨੂੰ ਹੋਏ, ਸਟੇਟ ਜਿਹੜੀ ਆ ਉਹ ਐਂਡੋਰਸ ਕਰ ਰਹੀ ਆ ਵਾਇਲੈਂਸ ਨੂੰ, ਤੇ ਇੱਥੇ ਕੈਨੇਡਾ ਦੇ ਉੱਤੇ ਖਾਮਖਾਹ ਦਾ ਪ੍ਰੈਸ਼ਰ ਪਾਇਆ ਜਾ ਰਿਹਾ। ਫਿਰ ਇੰਡੀਆ ਐਂਡ UK ਸ਼ੇਅਰਿੰਗ ਇਨਫੋਰਮੇਸ਼ਨ ਵੈਰੀ ਕਲੋਜ਼ਲੀ। ਉਹ ਅਸੀਂ ਦੇਖ ਸਕਦੇ ਹਾਂ ਕਿ ਭਾਈ ਖੰਡਾ ਦੇ ਲਾਸਟ ਆਵਰਸ ਕਿਵੇਂ ਉਹਨਾਂ ਦੀ ਅੰਤਮ ਯਾਤਰਾ, ਇਹ ਸਾਰੀ ਜਿਹੜੀ UK ਦੀਆਂ ਏਜੰਸੀਆਂ ਨੇ ਅੰਡਰ ਹਿੰਦੂ ਤੋਂ ਵੀ ਸੂਨਕ ਉਹ ਉਹਨਾਂ ਦੇ ਨਾਲ ਸ਼ੇਅਰ ਕਰ ਰਹੀਆਂ ਸੀ। ਉਸੇ ਦੌਰ 'ਚ ਉਹਨਾਂ ਦੀ ਮਦਰ ਔਰ ਭੈਣ ਨੂੰ ਵੀਜ਼ਾ ਨਹੀਂ ਦਿੱਤਾ ਗਿਆ, ਉਹਨਾਂ ਦੀ ਡੈੱਡ ਬੋਡੀ ਉੱਥੇ ਨਹੀਂ ਜਾਣ ਦਿੱਤੀ ਗਈ। ਹੁਣ ਇਹਨੂੰ ਕੌਣ ਡਿਨਾਈ ਕਰ ਸਕਦਾ? ਇਹ ਕੁਛ 3 ਮਹੀਨੇ ਪਹਿਲਾਂ ਦੀਆਂ ਘਟਨਾਵਾਂ ਦਾ ਪਾਰਟ ਹੈ। ਫਿਰ 3 ਜੁਲਾਈ ਨੂੰ ਜੈ ਸ਼ੰਕਰ ਇਹ ਬਿਆਨ ਦਿੰਦਾ ਅਬਾਊਟ ਖਾਲਿਸਤਾਨ ਵਾਚ UK ਮੇਕਸ ਅ ਸਟੇਟਮੈਂਟ ਅਬਾਊਟ ਚਾਈਨੀਜ਼ ਇੰਟਰਫੀਅਰੈਂਸ ਔਨ 4 ਜੁਲਾਈ। ਉਧਰ ਇੰਟਰਫੀਅਰ ਇੰਡੀਆ ਕਰ ਰਿਹਾ, ਖਾਲਿਸਤਾਨੀਆਂ ਨੂੰ ਮਾਰ ਰਿਹਾ, ਤੇ UK ਸਟੇਟਮੈਂਟ ਚਾਈਨਾ ਦੀ ਇੰਟਰਫੀਅਰੈਂਸ ਦੀ ਗੱਲ ਕਰ ਰਿਹਾ। ਔਰ ਇਹ ਜਿਹਨੂੰ ਤੁਸੀਂ ਕਹਿੰਦੇ ਹੋ ਡਿਸਟਰੈਕਸ਼ਨ। ਰੀਡਿੰਗ ਬਿਟਵੀਨ ਦਾ ਲਾਈਨਸ ਇਟ ਸੀਮਡ ਜੈ ਸ਼ੰਕਰ ਵਾਜ਼ ਆਲਰੇਡੀ ਅਪਰੇਜ਼ਡ that UK was going to make a statement on China's interference the very next day, so he chose his words and timing very carefully to slam Khalistan at its referendum movement at SCO. ਜਿਹੜਾ ਸ਼ੰਘਾਈ ਕਾਰਪੋਰੇਸ਼ਨ ਜੋ ਨੇ ਕਿਹਾ ਤੁਸੀਂ ਟਾਈਮਿੰਗ UK ਦੀ ਦੇਖੋ ਕਿ ਉਹ ਚਾਈਨਾ ਬਾਰੇ ਸਟੇਟਮੈਂਟ ਮੇਕ ਕਰਨ ਜਾ ਰਿਹਾ। ਫਿਰ UK ਦਾ ਹੋਮ ਸੈਕਟਰੀ ਇਹ ਸਟੇਟਮੈਂਟ ਦਿੰਦਾ ਕਿ ਈਰਾਨ ਦੀ ਇੰਟਰਫੇਰੈਂਸ ਹੋ ਰਹੀ ਹੈ 6 ਅਗਸਤ ਨੂੰ। ਕੋਇਨਸੀਡੈਂਟਲੀ 7 ਅਗਸਤ ਨੂੰ S ਜੈ ਸ਼ੰਕਰ ਇਹ ਸਟੇਟਮੈਂਟ ਦਿੰਦਾ ਅਗੇਨ ਕਿ ਕੈਨੇਡਾ ਜਿਹੜਾ ਉਹ ਪ੍ਰੋਵਾਈਡ ਕਰੇ ਸਿਕਿਉਰਿਟੀ ਇੰਡੀਅਨ ਡਿਪਲੋਮੈਟਸ ਨੂੰ, ਕਿਉਂਕਿ ਖਾਲਿਸਤਾਨੀ ਅੱਤਵਾਦੀਆਂ ਤੋਂ ਕੈਨੇਡੀਅਨ ਡਿਪਲੋਮੈਟਸ ਨੂੰ ਖਤਰਾ ਹੈ। ਹੁਣ ਜਿਹੜੀ ਕਨਕਲੂਜਨ ਵੱਲ ਅਸੀਂ ਜਾ ਰਹੇ
ਕਿ ਕੈਨੇਡਾ ਆਊਟਪਲੇਜ਼ ਬੋਥ ਇੰਡੀਆ ਐਂਡ ਯੂਕੇ। ਹੁਣ ਇਹ ਦੋਨੋਂ ਹੀ ਹਿੰਦੂਤਵੀ ਛੋਰੇ ਜਿਹੜੇ ਨੇ ਉਹ ਐਸ ਜੈ ਸ਼ੰਕਰ ਔਰ ਰਿਸ਼ੀ ਸੁਨਕ ਇਹ ਇਨ ਕੋਹੂਟਸ ਕੰਮ ਕਰ ਰਹੇ ਨੇ, ਪਰ ਕੈਨੇਡਾ ਨੇ ਕਿਵੇਂ ਟੇਬਲ ਇਹਨਾਂ ਦੇ ਉੱਤੇ ਪਲਟਿਆ। ਆਫਟਰ ਭਾਈ ਹਰਦੀਪ ਸਿੰਘ ਨਿੱਜਰ ਦਾ ਅਸੈਸੀਨੇਸ਼ਨ ਕੇਸ ਵਾਜ਼ ਪੁੱਟ ਬਾਈ PM Trudeau at G20, media outlets loyal to Indian government snubbed PM Trudeau over his stance for human rights over trade pacts. When the Canadian delegation was stuck in New Delhi, Canada's national security advisor flew to London to appraise her UK counterparts over India's role in foreign interference. Most likely, she discussed about PM Trudeau making a statement on it in the coming few days. कि उन्होंने UK ਨੂੰ ਦੱਸਤਾ ਕਿ ਵੀ ਇਹ ਹੁਣ ਇਹਦੇ ਤੇ ਅਸੀਂ ਤੁਹਾਡੇ ਸਾਹਮਣੇ ਰੱਖਿਆ, ਹੁਣ ਪਾਰਲੀਮੈਂਟ ਦੇ ਵਿੱਚ ਜਿਹੜੀ ਹੈ ਸਟੇਟਮੈਂਟ ਦੇਗਾ। ਟਰੂਡੋ ਨੇ ਜਿਹੜੀ ਹੈ ਉਹ ਸਟੇਟਮੈਂਟ ਦਿੱਤੀ। ਜੈ ਸ਼ੰਕਰ once again coincidentally makes a statement on 17th September stating that India needs to come over the syndrome that West is not the bad guy। ਉਹਨੂੰ ਇਹ ਲੱਗਦਾ ਹੈ ਕਿ ਵੀ ਜਿਵੇਂ ਬਾਹਮਣ ਚਲਾਕੀ ਮਾਰਦੇ ਨੇ ਕਿ ਉਹਨਾਂ ਨੂੰ ਲੱਗਦਾ ਜੀ ਸਾਡੇ ਗੱਲਾਂ ਦਾ ਅਸੀਂ ਕੜਾਹ ਬਣਾਇਆ, ਘਿਓ ਪਾਈ ਜਾਓ, ਦੂਸਰਿਆਂ ਨੂੰ ਪਤਾ ਹੀ ਨਹੀਂ ਲੱਗੇਗਾ ਵੀ ਇਹ ਕੜਾਹ ਹੈ ਕਿ ਗੋਬਰ ਹੈ ਜਿਹੜਾ ਖੁਦ ਇਹ ਖਾਂਦੇ ਨੇ। ਉਹਨੂੰ ਲੱਗਦਾ ਵੀ ਸਾਰਿਆਂ ਦਾ ਜਿਹੜਾ ਉਹ ਆਹਾਰ ਇਹੀ ਹੈ ਜਿਹੜਾ ਇਹਨਾਂ ਦਾ। Looking back a few months during start of Ukraine-Russia conflict, the same Jai Shankar was snubbing the West and Europe when questioned over buying oil from Russia and prolonging the war। ਬੜਾ ਉਹਦਾ ਇੱਕ ਐਗਰੈਸਿਵ ਜੁਮਲਾ ਹੈ ਕਿ ਵੈਸਟ ਸਾਨੂੰ ਦੱਸੇਗਾ ਕੀ ਕਰਨਾ ਹੈ, ਅਸੀਂ ਇੰਡੀਪੈਂਡੈਂਟ ਹੈ, ਅਸੀਂ ਦੂਜਾ ਉਹ ਜ਼ਮਾਨੇ ਗਏ ਕਲੋਨੀਅਲ ਜ਼ਮਾਨੇ ਦੇ, ਹੁਣ ਉਹੀ ਆ ਗਿਆ ਕਿ ਜੀ ਸਾਨੂੰ ਐਵੇਂ ਸਾਡੇ ਲੋਕ ਬੈਡ ਗਾਈ ਸਮਝਦੇ ਨੇ, ਤੁਸੀਂ ਤਾਂ ਬਹੁਤ ਚੰਗੇ ਹੋ, ਸਾਡੇ ਹਜ਼ੂਰ ਸਾਡੇ ਮਾਈ ਬਾਪ। ਹੁਣ ਕਿਹਾ ਜੀ ਆਹੀ ਕਰ ਰਿਹਾ ਸੀ। all of a sudden out of the blue he wants the world to know that West is not bad guy, China is। that is absurd। ਬਿਲਕੁਲ ਕਿ ਵੀ ਉਹ ਨਜ਼ਰ ਆ ਰਿਹਾ ਵੀ ਤੁਸੀਂ ਪਾਲਾ ਬਦਲ ਰਹੇ ਹੋ। definitely someone within the UK government made Jai Shankar aware of Canada's position, which made him issue such a disparaging statement incidentally on a Sunday. The questions that arise are, if A, Canada shares its issue of sovereignty with Five Eyes intelligence group, why did Jai Shankar make the statement beforehand to prove his loyalty to the West? बिल्कुल illogical सवाल है। Why was sensitive information shared with a country that was not part of Five Eyes intelligence group, which gave Jai Shankar time once again to put up his pretense? कि भी उन्होंने उस तो बिना पंज जेडे Five Eyes ने उन्होंने तो बिना किमें शेयर किया। UK PM Sunak makes a statement about pro-Khalistan extremism on 8th September, while Canada puts a case of India's interference in Canada's internal affairs and changing its sovereignty. Sunak making such a statement and handling 95,000 pounds to India to fight PKE definitely proves he was asked to make such a baseless statement at the behest of India। ਬਿਲਕੁਲ ਰਿਸ਼ੀ ਸੁਨਕ ਦੇ ਤਾਂ ਜਦੋਂ ਚਿੱਠੇ ਖੁੱਲੇ ਇਹ ਤਾਂ ਬਿਲਕੁਲ ਜਿਹੜਾ ਉਹ ਨੰਗਾ ਹੋਏਗਾ ਇਹ ਸਾਰੇ ਦਾ ਵੀ ਲੁੱਟਿਆ ਕਿਵੇਂ ਹੈ ਇਹਨੇ ਔਰ ਕਿਵੇਂ ਇਹ ਰਾਹ ਦੇ ਲਈ ਕੰਮ ਕਰ ਰਿਹਾ ਉੱਥੇ ਪ੍ਰਾਈਮ ਮਿਨਿਸਟਰ ਬਣ ਕੇ। once again it proves where Sunak's allegiance actually lies, and he should be assumed as the last trusting partner of the Five Eyes group ਕਿ ਵੀ ਉਹ ਕਿੱਥੇ ਲਾਈ ਕਰਦੇ। since all this uproar internationally, Sunak has so far not mustered the courage to talk on this issue, which actually connects to his South Asian heritage। ਉਹੀ ਹਿੰਦੂਤਵਾ ਵੀ ਅਜੇ ਤੱਕ ਉਹਨੇ ਇਹਦੇ ਤੇ ਚੱਜ ਨਾਲ ਜ਼ਬਾਨ ਨਹੀਂ ਖੋਲੀ। ਕਨਕਲੂਜਨ 'ਚ ਉਹਨਾਂ ਨੇ ਜਿਹੜਾ ਕਿਹਾ ਉਹ ਲੈਸਨ ਹੈ ਸਾਡੇ ਸਾਰਿਆਂ ਲਈ। ਆਈ ਹੈਡ ਨਾਟ ਥਾਟ ਆਫ ਦਿਸ। ਹਾਲਾਂ ਮੈਂ ਇਹ ਜ਼ਰੂਰ ਕਿਹਾ ਕਿ ਵੀ ਜਦੋਂ ਕੋਈ ਆਪਰੇਸ਼ਨ ਨੰਗਾ ਹੋ ਜਾਂਦਾ ਹੈ, ਫਾਰਵਰਡ ਆਪਰੇਸ਼ਨ ਸਾਹਮਣੇ ਆ ਜਾਂਦਾ ਹੈ ਤੇ ਉਹ ਉੱਥੇ ਹੀ ਰੁਕ ਜਾਂਦੀਆਂ ਨੇ ਏਜੰਸੀਆਂ, ਉਹ ਸਾਰਿਆਂ ਨੂੰ ਵਿਦਡਰਾ ਕਰ ਲੈਂਦੀਆਂ ਨੇ ਔਰ ਬਿਲਕੁਲ ਆਪਰੇਸ਼ਨ ਓਵਰ ਦੇ ਥੱਲੇ। ਪਰ ਉਹਨਾਂ ਨੇ ਇੱਕ ਇੰਟਰਸਟਿੰਗ ਗੱਲ ਕਹੀ ਹੈ, ਉਹਨਾਂ ਨੇ ਕਿਹਾ ਇੰਡੀਆ ਹੈਜ਼ ਆਲਰੇਡੀ ਸਟਾਰਟਡ eliminating its gangsters abroad in a move to cover up its tracks। ਹੁਣ ਜੋ ਕੰਮ ਉਹਨਾਂ ਨੇ ਕਰਵਾਇਆ ਉਹ ਤਾਂ ਗੈਂਗਸਟਰਸ ਰਾਹੀਂ ਸੀ। ਉਹਨਾਂ ਨੇ ਕਿਹਾ ਜੀ ਹੁਣ ਉਹ ਆਪਣੀਆਂ ਗੈਂਗਸਟਰ ਗੈਂਗਾਂ ਨੂੰ ਜਿਹੜਾ ਹੈ ਉਹ ਉਸ ਦੇ ਉੱਤੇ ਲਿਡ ਪਾ ਰਹੇ ਨੇ, ਉਹਨਾਂ ਨੂੰ ਐਲੀਮੀਨੇਟ ਕਰ ਰਹੇ ਨੇ। The same gangsters were hired to kill Sikh activists abroad by giving fake identities issued by India itself, can now see themselves in hot waters। ਜਿਹੜੇ ਝੂਠੀਆਂ ਆਈਡੀਜ਼ ਬਣਾ ਕੇ ਉਹਨਾਂ ਨੂੰ ਦਿੱਤੀਆਂ ਜਾਂ ਸਟੇਟ ਐਕਟਰ ਬਣਾਇਆ ਉਹਨਾਂ ਨੂੰ, ਪਰ
ਆਮ ਲੋਕਾਂ ਦੇ ਵਿੱਚ ਵਾੜ ਕੇ ਉਹ ਹੁਣ ਜਦੋਂ ਉਸ ਨੂੰ ਵਿਦਡਰਾ ਕਰਨਗੇ ਜ਼ਾਹਰ ਹੈ ਵੀ ਗੈਂਗਸਟਰ ਜਿਹੜੇ ਨੇ ਉਹ ਵੀ ਇਨ ਦਾ ਸੂਪ ਨੇ ਜਾਂ ਇਨ ਦਾ ਹੌਟ ਵਾਟਰ ਨੇ। ਫਰੋਮ ਨਾਓ ਔਨ ਐਨੀ ਗੈਂਗਸਟਰ ਡੈਡ ਵਿਲ ਬੀ ਲੇਬਲਡ ਐਜ਼ ਏ ਖਾਲਿਸਤਾਨੀ ਟੈਰਰਿਸਟ ਟੂ ਡਿਸਕ੍ਰੈਡਿਟ ਦਾ ਰੈਫਰੈਂਡਮ ਮੂਵਮੈਂਟ। ਔਰ ਸ਼ਾਇਦ ਮੈਨੂੰ ਉਸ ਦੀ ਬੈਕਗਰਾਊਂਡ ਦੂਨਕ ਪਿੰਡ ਦਾ ਜਿਹੜਾ ਉਹਨਾਂ ਨੇ ਵਿਨੀਪੈਗ 'ਚ ਮਾਰਿਆ, ਹੋ ਸਕਦਾ ਹੈ ਇਹ ਉਹਨਾਂ ਦਾ ਹੀ ਕੀਤਾ ਹੋਏ ਔਰ ਉਹਨਾਂ ਨੂੰ ਲੱਗਾ ਕਿ ਬਈ ਅਸੀਂ ਇੱਕ ਤਾਂ ਆਪਣੇ ਲੋਕਾਂ ਨੂੰ ਦੱਸੀਏ ਜੇ ਅਸੀਂ ਡਰੇ ਨਹੀਂ ਹੈ, ਜੇ ਉਹਨਾਂ ਨੇ ਹੋਇਆ ਅਸੀਂ ਹੋਰ ਮਾਰਤਾ। ਪਰ ਇਹ ਉਹੀ ਆਪਰੇਸ਼ਨ ਹੋਏ ਕਿ ਜਿਹੜੇ ਉਹਨਾਂ ਨੇ ਗੈਂਗਸਟਰ ਛੱਡੇ ਹੋਏ ਨੇ ਉਹਨਾਂ ਨੂੰ ਜਿਹੜਾ ਐਲੀਮੀਨੇਟ ਕਰਨ ਦੀ ਲਾਈਨ। once again it will prove how deplorable democracies like India actually function. Diaspora Sikhs needs to be very careful and anyone promoting violence needs to be reported to concerned authorities in their respective countries. Jai Shankar's woeful diplomacy is once again in jeopardy globally and this time the world is watching. और खालिस्तान जिंदाबाद। उन्होंने कहा कि भाई इस गल का ध्यान रखो, असी भी रिपीटेडली ये कहते हैं कि किसी किस्म की भी वायलेंस इस वेले और ईवन जो असी अपने जोड़े साडे वड्डे भी ने बयानबाजियां जो जबान भी बंद रखण तो बेहतर होएगा क्योंकि हुणे लड़ाई कैनेडा अमेरिका और I5 कंट्रीज दी है। असी भी से लैस दा बेटर और हिंसा तो दूर रह के कोई भी भड़काट वाला पार्ट जिहड़ा एजेंट प्रोवोकेटर जिहड़े कुछ कर सकते हैं उन्हां तो बचण दी लोड़ है। और असी वीर सविंदर सिंह थांदी जी का शुक्रिया भी अदा करते हैं तो माफ़ी भी चाहते हैं कि असी इसनूं लेट डिस्कस कर रहे हैं। जी राज साहब, सो इत्थे लेने ब्रेक व्यूअर्स तुसां इसी तरह बने रहना, मिलते हैं छोटे जे ब्रेक तो बाद।